बस तीन चार दे दियो जवाब जथेदार, तीन चार दे दियो जवाब जदों कोई गल करी दे ओदी चिट्ठी आ जांदी, ओदी फतवा आ जांदा, ओदी भज लैंदे जथेदार कन्नी वी भज लो जी जथेदार, इन्हां नूं पुछो जरा सवाल, तीन चार जवाब इन्हां तों लै दियो जे आप नहीं देना। बाबियां नूं संप्रदायियां नूं पुछो, बहुतियां बरीकियां च जान दी कोई लोड़ नहीं, मोटा मोटा दे दे ओ हिसाब जथेदार जी, मोटा मोटा तो हिसाब जथेदार जी, मोटा मोटा दे दे ओ हिसाब जथेदार जी, वड्डा इतिहास कोई भोलना नहीं आप, वड्डा इतिहास कोई भोलना नहीं आप, बस तीन चार दे दे ओ जवाब जथेदार जी, तीन चार दे दे ओ जवाब जथेदार जी, तीन चार दे दे ओ जवाब जथेदार जी, तीन चार दे दे ओ जवाब जथेदार जी। बहुता नहीं इतिहास बोलना, तीन चार जवाब दे दो। भाई हरिंदर सिंह ने लाश कहता लाश, इन्ना ही किया, गुरु नानक जी की लाश कहता, इन्ने नाल ही रौला पा लिया। जथेदार अकाल तख्त की एक वीडियो आ गई, वो आप भी लाश ही कही जाते हैं, इंग्लैंड वालिया ने रौला पा लिया, कहिंदे इहनू किते कीर्तन नहीं करन देना, मुड़ के आप भी लाश ही कही जाते। वखो वख किदा मर्यादा चली जांदी आ, वखो वख किदा मर्यादा चली जांदी आ, तख्तां दे उत्ते कीनू बली दित्ती जांदी आ, तख्तां दे उत्ते कीनू बली दित्ती जांदी आ, तख्तां दे उत्ते कीनू बली दित्ती जांदी आ। जवाब ते देना पैना, किनू खुश कीता जा रहा है। भगत नामदेव जी कहते मैं जिधर वेखदा मैनू तू दिसदा, किन्नू खुश कर दो रब नू के कलगियां वाले नू, ए बकरा रब लई है के कलगियां वाले लई। वखो वख किदा मर्यादा चली जांदी आ, तख्तां दे उत्ते किनू बली दित्ती जांदी आ, तख्तां दे उत्ते किनू बली दित्ती जांदी आ, तख्तां दे उत्ते किनू बली दित्ती जांदी आ। केड़ी सिखी दे एकार ते विहार जथेदार, केड़ी सिखी दे एकार ते विहार जथेदार जी, तीन चार गल्लां दा जवाब जथेदार जी, तीन चार गल्लां दा जवाब, बस तीन चार दे दे ओ जवाब जथेदार जी, तीन चार दे दे ओ जवाब जथेदार, बस तीन चार दे दे ओ जवाब जथेदार जी, तीन चार दे दे ओ जवाब नहीं आउणा, फतवे आउणगे, जवाब नहीं आउणा, छबीलां लाउणगे, जवाब नहीं आउणा, धमकियां देणगे, जवाब दियो। बाबरा ना होइया किंज गूड़ियां तुहाडियां, बाबरा ना होइया किंज गूड़ियां तुहाडियां, सूला वांग चुभण दलीलां कातों साडियां, सूला वांग चुभण दलीलां कातों साडियां, सूला वांग चुभण दलीलां कातों साडियां। तुहानू किद्दां है नचाउंदी सरकार जल, ओ तुहानू किद्दां है नचाउंदी सरकार जथेदार जी, तीन चार दे दे ओ जवाब जथेदार जी, तीन चार दे दे ओ जवाब जथेदार जी, तीन चार दे दे ओ जवाब जथेदार,
तीन चार दे दो जवाब जथेदार ओ सानू तीन चार दे दो जवाब जथेदार जी। बड़े गुरु ग्रंथ अगे आरती बड़े गुरु ग्रंथ अगे आरती दिखाउंदे ने ब्रह्म ज्ञानी इत्थे गप सिरे दे सुणाउंदे ने ब्रह्म ज्ञानी इत्थे गप सिरे दे सुणाउंदे ने ब्रह्म ज्ञानी इत्थे गप सिरे दे सुणाउंदे ने बड़े गुरु ग्रंथ अगे आरती दिखाउंदे ने ब्रह्म ज्ञानी गप इत्थे सिरे दे सुणाउंदे ने ब्रह्म ज्ञानी गप इत्थे सिरे दे सुणाउंदे ने ब्रह्म ज्ञानी गप इत्थे सिरे दे सुणाउंदे ने झूठे ग्रंथ किवें परवान जथेदार झूठे ग्रंथ किवें पंथ परवान जथेर कह रहे झूठे ग्रंथ किवें पंथ परवान जथेदार झूठे ग्रंथ किवें पंथ परवान जथेदार जी तीन चार दे दो जवाब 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 जथेदार जी ਜਬੀਲਾ ਵਾਲਿਆਂ ਖਿਲਾਫ ਖੋਲੀ ਜੀਬ ਅੱਜ ਤੱਕ ਨਹੀਂ ਸਾਨੂੰ ਸਾਡੀ ਗੱਲ ਇੱਥੇ ਕਹਿਣ ਦਾ ਵੀ ਹੱਕ ਨਹੀਂ ਸਾਨੂੰ ਸਾਡੀ ਗੱਲ ਇੱਥੇ ਕਹਿਣ ਦਾ ਵੀ ਹੱਕ ਨਹੀਂ ਸਾਨੂੰ ਸਾਡੀ ਗੱਲ ਇੱਥੇ ਕਹਿਣ ਦਾ ਵੀ ਹੱਕ ਨਹੀਂ ਹਮੇਸ਼ਾ ਸਾਡੇ ਲਈ ਫਤਵੇ ਤਿਆਰ ਜਥੇਦਾਰ ਸਾਡੇ ਲਈ ਹੀ ਫਤਵੇ ਤਿਆਰ ਜਥੇਦਾਰ ਜੀ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਜੀ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਉਹ ਸਾਨੂੰ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਉਹ ਸਾਨੂੰ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਜੀ ਨਰਵੈਰ ਸਿੰਘ ਦੀ ਲਿਖੀ ਹੋਈ ਕਵਿਤਾ ਹੈ ਉਹਨੇ ਬੜੀਆਂ ਕਵਿਤਾਵਾਂ ਲਿਖੀਆਂ ਪਹਿਲਾਂ ਵੀ ਗੱਲ ਬਸ ਸੋਚੇ ਨਿਰਵੈਰ ਤਾਂ ਇਮਾਨ ਦੀ ਕਿਵੇਂ ਇੰਨੀ ਹੈ ਜ਼ਮੀਰ ਮਰ ਜਾਂਦੀ ਇਨਸਾਨ ਦੀ ਇੰਨੀ ਹੈ ਜ਼ਮੀਰ ਮਰ ਜਾਂਦੀ ਇਨਸਾਨ ਕਿਵੇਂ ਇੰਨੀ ਹੈ ਜ਼ਮੀਰ ਮਰ ਜਾਂਦੀ ਇਨਸਾਨ ਬਾਹਰੋਂ ਚੰਗੇ ਭਲੇ ਉਹ ਬਾਹਰੋਂ ਚੰਗੇ ਭਲੇ ਬਾਹਰੋਂ ਚੰਗੇ ਭਲੇ ਅਣਖੋਂ ਬਿਮਾਰ ਜਥੇਦਾਰ ਬਾਹਰੋਂ ਚੰਗੇ ਭਲੇ ਗੈਰ ਤੋਂ ਬਾਹਰੋਂ ਚੰਗੇ ਭਲੇ ਗੈਰ ਤੋਂ ਬਿਮਾਰ ਜਥੇਦਾਰ ਜੀ ਤਿੰਨ ਚਾਰ ਦੇ ਦਿਓ ਜਵਾਬ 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 ਜਥੇਦਾਰ ਜੀ ਬਹੁਤੀਆਂ ਬਰੀਕੀਆਂ ਚ ਜਾਣ ਦੀ ਕੋਈ ਲੋੜ ਨਹੀਂ ਮੋਟਾ ਮੋਟਾ ਲਾ ਦਿਓ ਹਿਸਾਬ ਜਥੇਦਾਰ ਜੀ ਮੋਟਾ ਮੋਟਾ ਲਾ ਦਿਓ ਹਿਸਾਬ ਜਥੇਦਾਰ ਜੀ ਮੋਟਾ ਮੋਟਾ ਲਾ ਦਿਓ ਹਿਸਾਬ ਜਥੇਦਾਰ ਜੀ ਵੱਡਿਆ ਉਹ ਵੱਡਾ ਇਤਿਹਾਸ ਕੋਈ ਭੁੱਲਣਾ ਨਹੀਂ ਆਪਾਂ ਵੱਡਾ ਇਤਿਹਾਸ ਕੋਈ ਭੁੱਲਣਾ ਨਹੀਂ ਆਪਾਂ ਬਸ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਜੀ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਜੀ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਬਸ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਸਾਨੂੰ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਬਸ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਸਾਨੂੰ ਤਿੰਨ ਚਾਰ ਦੇ ਦਿਓ ਜਵਾਬ ਜਥੇਦਾਰ ਜੀ ਬਹੁਤੀਆਂ ਬਰੀਕੀਆਂ ਚ ਜਾਣ ਦੀ ਲੋੜ ਨਹੀਂ ਪੁੱਛਿਆ ਸੀ ਨਾ ਜੀ ਹਰਿੰਦਰ ਸਿੰਘ ਨੇ ਇੰਗਲੈਂਡ ਪੁੱਛਿਆ ਕਹਿੰਦਾ ਤੁਸੀਂ ਸਾਖੀ ਸੁਣਾਓ ਵੀ ਗੁਰੂ ਨਾਨਕ ਪਾਤਸ਼ਾਹ ਜਦੋਂ ਦੁਨੀਆਂ ਚੋਂ ਗਏ ਤੇ ਕਿਵੇਂ ਗਏ ਤੇ ਪਤਾ ਕੀ ਸੁਣਾਇਆ
ਕਹਿੰਦੇ ਰਾਤ ਨੂੰ ਸਰੀਰ ਸੀ ਸਵੇਰੇ ਚਾਦਰ ਹੀ ਰਹਿ ਗਈ ਸੀ ਹਿੰਦੂ ਲੜ ਪਏ ਮੁਸਲਮਾਨ ਲੜ ਪਏ ਹਿੰਦੂ ਕਹਿੰਦੇ ਬਾਬਾ ਸਾਡਾ ਮੁਸਲਮਾਨ ਕਹਿੰਦੇ ਬਾਬਾ ਸਾਡਾ ਸਿੱਖ ਕਿੱਥੇ ਸੀ ਉੱਥੇ ਸਿੱਖਾਂ ਦਾ ਜ਼ਿਕਰ ਹੀ ਨਹੀਂ ਕੀਤੇ ਜਿਹੜਾ ਗੁਰੂ ਨਾਨਕ ਦਾ ਹੋ ਗਿਆ ਉਹ ਹਿੰਦੂ ਹਿੰਦੂ ਨਹੀਂ ਰਿਹਾ ਤੇ ਜਿਹੜਾ ਮੁਸਲਮਾਨ ਗੁਰੂ ਨਾਨਕ ਦੇ ਸਰੀਰ ਲਈ ਲੜਦਾ ਉਹ ਫਿਰ ਮੁਸਲਮਾਨ ਮੁਸਲਮਾਨ ਨਹੀਂ ਰਿਹਾ ਗੋਲਮੋਲ ਨਹੀਂ ਸਾਰੀ ਗੱਲ ਦਾਲ ਚ ਕੁਝ ਕਾਲਾ ਨਹੀਂ ਸਾਰੀ ਦਾਲ ਹੀ ਕਾਲੀ ਹੈ ਆਖੋ ਸਤਨਾਮ ਸ੍ਰੀ ਵਾਹਿਗੁਰੂ ਗੱਲ ਕੁਝ ਹੋਰ ਹੈ ਤੇ ਦੱਸਿਆ ਸਾਨੂੰ ਕੁਝ ਹੋਰ ਹੈ ਇਹ ਗਹਿਰੀਆਂ ਗੱਲਾਂ ਇਹਦੇ ਤੇ ਸਵਾਲ ਕਰਦੇ ਆ ਵੀ ਸੂਰਜ ਪ੍ਰਕਾਸ਼ ਵਿੱਚ ਆ ਕੀ ਲਿਖਿਆ ਪਿਆ ਫਿਰ ਗੱਲ ਪੈ ਜਾਂਦੇ ਆ ਜਥੇਦਾਰ ਸ੍ਰੀ ਅਕਾਲ ਤਖਤ ਇੰਗਲੈਂਡ ਘੁੰਮ ਕੇ ਆਏ ਆ ਜਿੰਨੇ ਗੁਰਦੁਆਰਿਆਂ ਚ ਗਏ ਆ ਉੱਥੇ ਅਕਾਲ ਤਖਤ ਦੀ ਮਰਿਆਦਾ ਹੀ ਨਹੀਂ ਲੱਗੂ ਤੇ ਪਤਾ ਸਟੇਟਮੈਂਟ ਸੁਣੋ ਜਥੇਦਾਰ ਜੀ ਦੀ ਇੱਕ ਸਟੇਟਮੈਂਟ ਹੈ ਕਹਿੰਦੇ ਜੀ ਜੇ ਅਕਾਲ ਤਖਤ ਕੋਈ ਵੀ ਆਉਂਦਾ ਹੈ ਉਹ ਵੱਡਾ ਹੋ ਜਾਂਦਾ ਛੋਟਾ ਨਹੀਂ ਹੁੰਦਾ ਵੱਡਾ ਹੋ ਜਾਂਦਾ ਬੰਦਾ ਘੱਟ ਥੋੜਾ ਜਾਂਦਾ ਵੱਧ ਜਾਂਦਾ ਹੈ ਆਓ ਵੱਡੇ ਹੋਵੋ ਵੱਡਾ ਹੋ ਜਾਂਦਾ ਬੰਦਾ ਤੇ ਮੈਂ ਜਥੇਦਾਰ ਜੀ ਨੂੰ ਕਹਿਣਾ ਚਾਹੁੰਦਾ ਕਈ ਨੇ ਜਿਹੜੇ ਛੋਟੇ ਹੋ ਗਏ ਇਹਨਾਂ ਨੂੰ ਵੱਡੇ ਕਰੋ ਕਈਆਂ ਨੂੰ ਸੱਦੋ ਵੱਡੇ ਕਰ ਦਿਓ ਇਹਨਾਂ ਨੂੰ ਕਈਆਂ ਦੀ ਇੱਜ਼ਤ ਰੁਲੀ ਪਈ ਹੈ ਲੋਕ ਬੇਇੱਜ਼ਤੀ ਕਰਦੇ ਆ ਪੰਥਕ ਆਗੂ ਕਈ ਇਹੋ ਜਿਹੇ ਹੈ ਜਿਨ੍ਹਾਂ ਨੇ ਕੰਮ ਪੁੱਠੇ ਕੀਤੇ ਹੈ ਇਹਨਾਂ ਨੂੰ ਸੱਦੋ ਤੇ ਵੱਡੇ ਕਰੋ ਸਾਨੂੰ ਹੀ ਵੱਡਿਆਂ ਕਰਨਾ ਤੁਸੀਂ ਅਸੀਂ ਤੇ ਜਿੰਨੇ ਕੁ ਵੱਡੇ ਹੈਗੇ ਇੰਨੇ ਹੀ ਠੀਕ ਸਾਨੂੰ ਨਹੀਂ ਲੋੜ ਏਡੇ ਹੀ ਠੀਕ ਹੈ ਜਿੱਡੇ ਹੈਗੇ ਅਸੀਂ ਨਹੀਂ ਹੋਣਾ ਵੱਡੇ ਕਾਹਦੇ ਲਈ ਪੈਰਾਂ ਦੇ ਵਿੱਚ ਬੈਠੀਏ ਗੁਲਾਮੀ ਕਰੀਏ ਇੱਥੇ ਤਿੰਨ ਚਾਰ ਪ੍ਰੋਫੈਸਰ ਮੈਨੂੰ ਮਿਲਣ ਆਏ ਥੋੜੇ ਦਿਨ ਪਹਿਲਾਂ ਕਹਿੰਦੇ ਜੀ ਕੋਈ ਤੇ ਹੱਲ ਕਰੀਏ ਭਾਈ ਸਾਹਿਬ ਸਤਕਾਰ ਹੈ ਅਕਾਲ ਤਖਤ ਸਾਹਿਬ ਦੀ ਖੇਡ ਹੈ ਸਾਰੀ ਉੱਥੇ ਦਾ ਵੱਡਾ ਥਾਂ ਹੈ ਵੱਡੀ ਜਗ੍ਹਾ ਹੈ ਤੇ ਉੱਥੇ ਆਪਾਂ ਚੱਲੀਏ ਮੈਂ ਉਹਨਾਂ ਨੂੰ ਇਦਾਂ ਹੀ ਬਿਠਾ ਕੇ ਪੁੱਛਿਆ ਮੈਂ ਕਿਹਾ ਜੀ ਮੇਰੀ ਇੱਕ ਬੇਨਤੀ ਦਾ ਜਵਾਬ ਦਿਓ ਮੈਂ ਪਿਛਲੇ ਸ਼ਨੀਵਾਰ ਵੀ ਕਿਹਾ ਸੀ ਵੀ ਤੁਸੀਂ ਸੱਚੀ ਦੱਸੋ ਮੈਂ ਸਪੀਕਰ ਲਾ ਦਿੰਦਾ ਤੁਸੀਂ ਕਹਿੰਦੇ ਹੋ ਸਿਸਟਮ ਚਲੋ ਜਿਵੇਂ ਮਰਜ਼ੀ ਹੈ ਜੀ ਵੱਡਾ ਅਕਾਲ ਤਖਤ ਸਾਹਿਬ ਤੇ ਵੱਡੀ ਗੱਲ ਹੈ ਨਾ ਜਥੇਦਾਰ ਵੀ ਤੁਸੀਂ ਇੱਕ ਹੀ ਚੱਲੋ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ ਮੈਨੂੰ ਸੱਚੀ ਦੱਸੋ ਵੀ ਮੈਂ ਤੁਹਾਡੇ ਸਾਹਮਣੇ ਸਪੀਕਰ ਔਨ ਕਰ ਦਿੰਦਾ ਤੇ ਆਪਾਂ ਬਾਬੇ ਹਰਨਾਮ ਸਿੰਘ ਧੁੰਮੇ ਨੂੰ ਫੋਨ ਲਾ ਦਿੰਦੇ ਹਾਂ ਟਕਸਾਲ 'ਚ ਸਿੱਧਾ ਤੇ ਮੈਂ ਕਿਹਾ ਮੈਂ ਫੋਨ ਲਾ ਕੇ ਕਹਿ ਦੇਣਾ ਵੀ ਬਾਬਾ ਜੀ ਜੋ ਹੋਇਆ ਪਿੱਛੇ ਤੁਸੀਂ ਸਾਡਾ ਬੰਦਾ ਵੀ ਮਾਰ ਲਿਆ ਤੇ ਮੈਂ ਫਿਰ ਵੀ ਆਪਣੀ ਗਲਤੀ ਮੰਨਦਾ ਮੈਂ ਹੀ ਮੰਨ ਲੈਂਦਾ ਤੇ ਚਲੋ ਜੋ ਹੈਗਾ ਰਫਾ ਦਫਾ ਕਰੋ ਤੇ ਅਕਾਲ ਤਖਤ ਦੇ ਜਹੇਦਾਰ ਨੂੰ ਵੀ ਕਹਿ ਦਿਓ ਮੈਂ ਕਿਹਾ ਮੁੜ ਕੇ ਮੈਨੂੰ ਅਕਾਲ ਤਖਤ ਤੇ ਜਾਣ ਦੀ ਲੋੜ ਹੈ ਕਹਿੰਦੇ ਜੀ ਫਿਰ ਨਹੀਂ ਲੋੜ ਅਕਾਲ ਤਖਤ ਤੇ ਜਾਣ ਦੀ ਮੈਨੂੰ ਇਦਾਂ ਕਿਹਾ ਉਹਨਾਂ ਨੇ ਕਹਿੰਦੇ ਜੀ ਫਿਰ ਨਹੀਂ ਲੋੜ ਮੈਂ ਕਿਹਾ ਫਿਰ ਉਹ ਜਿਹੜੇ ਜਥੇਦਾਰ ਨੇ ਉਹਨਾਂ ਤੇ ਕਿੰਨਾ ਦੀ ਚੱਲਦੀ ਹੈ ਕਹਿੰਦੇ ਉਹਨਾਂ ਤੇ ਲੀਡਰਾਂ ਦੀ ਤੇ ਲੀਡਰਾਂ ਨੂੰ ਕੌਣ ਕਿਹਦੀ ਚੱਲਦੀ ਹੈ ਇਹਨਾਂ ਬਾਬਿਆਂ ਦੀ ਫਿਰ ਮੈਂ ਕਿਹਾ ਮੈਨੂੰ ਬਿਠਾਉਣ ਕਿਹਦੇ ਪੈਰਾਂ 'ਚ ਲੱਗੇ ਹੋ ਘੁੰਮ ਘੁਮਾ ਕੇ ਲਿਜਾਣਾ ਤੁਸੀਂ ਉੱਥੇ ਹੀ ਹੈ ਉਹਨਾਂ ਦੇ ਪੈਰਾਂ 'ਚ ਹੀ ਲਿਜਾਣਾ ਸਾਧਾਂ ਦੇ ਪੈਰਾਂ ਵਿੱਚ ਬੈਠਾ ਜਾ ਨਹੀਂ ਭਾਈ ਇਹ ਤੇ ਮੈਂ ਖੁੱਲ੍ਹ ਕੇ ਗੱਲ ਕਹੀ ਹੈ ਤੇ ਜਵਾਬ ਇਹਨਾਂ ਨੇ ਕਿੱਥੇ ਦੇਣੇ ਆ ਜਦੋਂ ਅਸੀਂ ਭਗਤ ਨਾਮਦੇਵ ਜੀ ਦੇ ਸ਼ਬਦ ਸੁਣਾਈਏ ਭਗਤ ਕਬੀਰ ਜੀ ਦੇ ਸ਼ਬਦ ਸੁਣਾਈਏ ਵੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ ਤੁਸੀਂ ਕੀ ਕਹਿੰਦੇ ਹੋ ਤੇ ਜਵਾਬ ਥੋੜਾ ਇਹਨਾਂ ਗੱਲਾਂ ਦਾ ਤੇ ਵਿਕਾਸ ਸਾਡਾ ਬੌਧਿਕ ਵਿਕਾਸ ਕੀ ਹੋ ਜਾਣਾ ਸੀ ਪਸ਼ੂਆਂ ਵਰਗੇ ਸਾਡੇ ਜੀਵਨ ਬਣ ਗਏ ਅੱਜ ਇੰਨਾ ਬੁਰਾ ਹਾਲ ਆ ਪਿਛਲੇ 15-20 ਸਾਲਾਂ 'ਚ ਸ਼ੁਕਰ ਕਰੋ ਅਕੈਡਮੀਆਂ ਬਣ ਗਈਆਂ ਕਿਤੇ ਕਿਤੇ ਆ ਸਕੂਲ ਬਣ ਗਏ ਬੱਚੇ ਪੜ੍ਹ ਲਿਖ ਕੇ 20-25 ਸਾਲਾਂ 'ਚ ਚਲੇ ਗਏ ਨਹੀਂ ਤੇ ਧਰਮ ਵਾਲੇ ਪਾਸੇ ਇਕੱਠਾ ਹੀ ਕੀਤਾ ਦਿੱਤਾ ਕੀ ਅੱਜ ਤੱਕ ਚੌਧਰਾਂ ਹੀ ਘੋਟੀਆਂ ਨਹੀਂ ਤੇ ਧਰਮ ਵਾਲੇ ਪਾਸੇ ਅੱਜ ਨੂੰ ਸਾਡਾ 200 ਸਕੂਲ ਖੁੱਲਿਆ ਹੁੰਦਾ ਪਿਛਲੇ 50 ਸਾਲਾਂ ਦਾ ਪੰਜਾਬ ਦੇ ਬੱਚੇ ਫ੍ਰੀ ਪੜ੍ਹਦੇ ਹੁੰਦੇ ਜਿਹੜੇ ਹਿਸਾਬ ਨਾਲ ਏਡੀਆਂ ਏਡੀਆਂ ਗੋਲਕਾਂ ਐਡਾ ਵੱਡਾ ਢਾਂਚਾ ਹੈ ਪਰ ਸਾਰੇ ਦਾ ਸਾਰਾ ਜਿਹੜਾ ਬਣਾਇਆ ਹੋਇਆ ਇੱਕ ਸਿਸਟਮ ਹੈ ਦਿਮਾਗ ਤੇ ਬੋਝ ਪਾਉਣ ਵਾਸਤੇ ਤੇ ਤੁਹਾਡਾ ਰਿਸ਼ਤਾ ਗੁਰਬਾਣੀ ਦੇ ਨਾਲ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ ਤੇ ਸਿੱਧੇ ਗੁਰਬਾਣੀ ਦੇ ਨਾਲ ਅਟੈਚ ਹੋਵੋ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਪੈਰਾਂ ਤੇ ਖੜੇ ਕਰਦੇ ਆ ਪਰ ਕਈ ਵਾਰੀ ਨਾ ਹੁਣ ਮੈਂ ਤੁਹਾਨੂੰ ਦੱਸਾਂ ਸਿੱਧੀ ਦੀ ਗੱਲ ਕਈ ਵਾਰੀ ਕਈ ਕਹਿੰਦੇ ਆ ਤੇਰਾ ਪਿਓ ਤੇ ਤੇਰਾ ਭਲਾ ਸੋਚਦਾ ਹੈ ਪਰ ਤੇਰੇ ਭਰਾ ਚੰਗੇ ਨੇ ਤੇਰਾ ਪਿਓ ਤੇ ਬਹੁਤ ਚੰਗਾ ਹੈ ਉਹ ਤੇ ਤੇਰਾ ਭਲਾ ਸੋਚਦਾ ਹੈ ਤੇਰੇ ਭਰਾ ਨਹੀਂ ਚੰਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡਾ ਗੁਰੂ ਤੇ ਤੁਹਾਡਾ ਭਲਾ ਸੋਚਦਾ ਤੁਸੀਂ ਪੈਰਾਂ ਤੇ ਖੜੇ ਹੋਵੋ
ਗੁਰੂ ਤੇ ਤੁਹਾਡਾ ਭਲਾ ਸੋਚਦਾ ਹੈ ਇਹਦੇ ਚ ਕੋਈ ਸ਼ੱਕ ਨਹੀਂ ਗੁਰਬਾਣੀ ਨੇ ਤੇ ਸਾਨੂੰ ਜ਼ਰੂਰ ਸਾਡਾ ਭਲਾ ਕੀਤਾ ਪਰ ਜਿਹੜੇ ਸਾਡੇ ਹੀ ਭਰਾ ਸਿੱਖ ਭਰਾ ਪੱਗਾਂ ਦਾੜੀਆਂ ਵਾਲੇ ਐ ਉਹ ਤੈਨੂੰ ਗੁਲਾਮ ਰੱਖਣਾ ਚਾਹੁੰਦੇ ਐ ਉਹ ਕਥਾਵਾਚਕ ਵੀ ਐ ਉਹ ਪ੍ਰਚਾਰਕ ਢਾਡੀ ਰਾਗੀ ਸਾਰੇ ਉਹ ਬੰਦੇ ਦੱਸਦੇ ਨਹੀਂ ਸਹੀ ਗੱਲ ਕੀ ਐ ਉਹ ਗੁਲਾਮ ਰੱਖਣਾ ਚਾਹੁੰਦੇ ਐ ਗੁਰਬਾਣੀ ਤੁਹਾਨੂੰ ਜ਼ਰੂਰ ਆਜ਼ਾਦ ਕਰਦੀ ਐ ਇਹਦੇ ਚ ਕੋਈ ਸ਼ੱਕ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਆਜ਼ਾਦ ਕਰਦੇ ਐ ਖੁੱਲ ਕੇ ਸੋਚੋ ਤਾਂ ਕਰਕੇ ਭਾਈ ਆਪਣੇ ਦਿਮਾਗ ਕਾਇਮ ਕਰੋ ਆਪਣੇ ਆਪ ਨੂੰ ਕਾਇਮ ਕਰੋ ਹੌਸਲੇ ਚ ਆਓ ਹਿੰਮਤ ਰੱਖੋ ਹੌਲੀ ਹੌਲੀ ਗੁਰਬਾਣੀ ਨੂੰ ਆਪ ਪੜ੍ਹੋ ਸੋਚੋ ਸਮਝੋ ਤੇ ਵਿਚਾਰੋ